ਬੱਚੀ ਨੇਗੇ। ਅੱਛਾ ਬੜੀ ਬੁੱਲ ਦੇ ਬੱਚੇ ਆ ਹਾਂ ਸਾਰੀਆਂ ਕੱਟੀਆਂ ਜਾਂ ਇਹਦੇ ਵਿੱਚ ਦੋ ਦਾ ਕਿੰਨੀ ਉਮਰ ਮਾਣੇ ਭਾਈ ਇਹਦਾ ਥੋੜਾ ਦੱਸੋਗੇ ਕਿਹੜੀ ਵੀਰੇ? ਆ ਛੋਟੀ ਕੱਟੀ ਹਾਂ ਛੋਟੀ ਤੇ ਮਾਨੀ ਕੋਈ ਪਤਾ ਪਹਿਲੀ ਤੇ ਇਹਦੀ ਕਿੰਨੀ ਉਮਰ ਆ? ਇਹਦੀ ਉਮਰ 1 ਸਾਲ ਹੈ ਵੀਰੇ। ਇਹ ਦੱਸੋ 1 ਸਾਲ ਦੀ ਕੱਟੀ ਹੈਗੀ ਇਹ ਵੀ ਬੜੀ ਬੁੱਲ ਦੀ ਹੈਗੀ। ਹਾਂਜੀ ਤੇ ਦੂਜੀ ਬਲੀ ਦੀ ਹੈ ਵੀਰੇ। ਦੂਜੀ ਬਲੀ ਚਾਰੀ ਬਲੀ ਦੀਆਂ? ਹਾਂ ਇਹ ਵਿਚਾਰੀ ਆ ਪਰਲੀ ਨਵਾਬ ਦੀ ਹੈ 4 ਨੰਬਰ ਵਾਲੀ ਕੱਟੀ ਨਵਾਬ ਦੀ ਹੈਗੀ। ਇਹ ਦੋਨੇ ਪਹਿਲੇ ਨੰਬਰ ਵਾਲੀ ਬੜੀ ਤੇ 4 ਨੰਬਰ ਵਾਲੀ ਨਵਾਬ ਦੀ। ਇਹਦਾ ਨਹੀਂ ਪਤਾ ਇਹ ਮੱਝ ਦੇ ਮਗਰ ਆਈ ਸੀ। ਇਹ ਅਸੀਂ ਮੱਝ ਦੇ ਨਾਲ ਆਈ ਸੀ। ਇਹ ਵੀ ਚੰਗੀ ਆ ਨਾ ਕੱਟੀ ਦਾ। ਹਾਂ ਹੀਟ ਜਾ ਕੇ ਇਦੋਂ ਪਹਿਲਾਂ ਹਟ ਗਈ ਇੱਕ ਵਾਰੀ। ਤੇ ਇਹਨਾਂ ਚ ਸੇਲ ਹੈਗੀ ਕੋਈ ਮਾਣੇ? ਹਾਂ ਜੇ ਕੋਈ ਚੰਗਾ ਭਰਨ ਵਾਲਾ ਭਰਾ ਮਿਲੇ ਕੋਈ ਚਾਰਾਂ ਕੱਟਿਆਂ ਚ ਕੋਈ ਮਰਜੀ। ਹਾਂ